सतनाम करता पुरख निर्भौ निर्वैर अकाल मूरत अजूनी सैभंग गुर प्रसाद सतनाम सतनाम वाहे गुरु एक ओंकार दा पाठ पढ़ाया बाबे नानक ने किरत करनी वंड छकने सिखाया बाबे नानक ने किरत करनी वंड छकने सिखाया बाबे नानक ने पंज अबा चो कढ़िया साडी जिंदनी माणी नूं कोट कोट प्रणाम है बाबा तेरी बाणी कोट कोट प्रणाम है बाबा तेरी बाणी नूं कीती कृपा चोली पाया ऊंच नीच ते भेद भाव दा कुरान फर्क मिटाया देखे हाथ बचाया साडी उलझी ताणी उलझी ताणी कोट कोट प्रणाम है बाबा तेरी बाणी कोट प्रणाम है बाबा तेरी बाणी कोट कोट प्रणाम है बाबा तेरी बाणी ए सच्चे पातशाह जिस तरह आप जी ने साडे परिवार ते मेहर भरी निगाह रख के अपने चरणों नाल जोड़िया इसे तरह सारे संसार ते मेहर भरी निगाह रखी वाहेगुरु जी का खालसा वाहेगुरु जी की फतेह पूरी दुनिया रचिए ओने ए सब ओदी माया ए सब ओदी माया मूल दा मतलब असल असूर बाबे ने समझाया बाबे ने समझाया प्यार दे फुल खिड़ जावन वरतो अकल सियाणी अकल सियाणी कोट कोट प्रणाम है बाबा तेरी बाणी कोट कोट प्रणाम है बाबा तेरी बाणी सतनाम सतनाम दरे दरे विच बसदा मालिक जावे खेड़ी रचाई कोट प्रणाम है बाबा तेरी बाणी कोट कोट प्रणाम है बाबा तेरी बाणी।
यार मेरा मोबाइल नहीं दिस रहा, कित्थे है? लभ के लिया, मैं इधर बहना धी राणी कोले। शाबाश। गुड मॉर्निंग पापा। गुड मॉर्निंग बेटा, गुड मॉर्निंग। की हाल ने मेरी धी राणी दे? की प्रोग्राम आज फिर? सब तो पहले मैं ते जाना मंदिर, उस तो बाद शॉपिंग। 7 दिन हो गए तेनू अमरीका तो आई नू, सारा पंजाब खरीद के ले जाना, रोज शॉपिंग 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 एंड शॉपिंग। पापा हजे मैं और करनी है। आलो अपना मोबाइल अपने कोल ही रखिया करो, साइलेंट पिया सी सराने थले। पूरियां 7 मिस कॉलां ने तुहाडे ऑफिस तो, ना तुहानू साइलेंट लाउण दी की लोड़ सी, पर काम वाले तुहाडा ध्यान होवे तद ना। काम नू की होया? गुरमुख सिंह हुणां नू वेखो, हुण ओह दिल्ली तक काम करन डए ने, तुसीं ही काम शुरू करवा के दित्ता सी ना, पर तुहानू कुछ याद होवे तद ना। नमस्ते बाबू जी। किवें है गुरमुख सिंह? ठीक ठाक है, परिवार सुख शांत है? बस कृपा जी परमात्मा दी। किधर ले चले टाइलां नू? हाँ तो बस बेले सी करे, मैं कह चलो टाइलें ही लालने अपनियां। और काम कार किवें है तेरा? काम कार थोड़ा ढिल्ला है। कोई गल नहीं, मेरे कोले आ जा, मेरे कोले हैगा काम, मैं दे देना। बाबू जी दिहाड़ियां तो इन्ना टाइम हो गया करदियां नू, सोचदा कोई आपदा काम करिए, जवाक चाहीदी रोटी पै जाणगे। ओए आपदा कर ला, मैं ठेकेदार हाँ, मेरे कोले कई ठेके ने, एक तू ले ला उसे पाते। बाबू जी आ काम होए होर की चाहिए? बोले यही गल है गुरमुख सिंह, आई साथ नाल सब कुछ होता, प्यार नाल सब कुछ होता। ठीक है जी, मैं भी कदी बिल्डिंग बना लूं, मेहरबानी बाबू जी। चंगा जी। चंगा, जिंदा रह, आ जाओ सवेरे। तुसी भी हुण कुछ सोचो, अजो कित्थे पहुंच गए ने, ते तुसी उत्थे दे उत्थे ही। की है मम्मी, हमेशा पापा दे नाल चिक चिक करदे रहंदे हो तुसी। तू ते साडी गल दे च बोल ही ना। वेख लो पापा। ए तां बोलूगी। लगे रहो फिर तुसी दोवें प्योती। ओ भाई जे तुहाडे मियां बीबी दा रोज दा प्रोग्राम मुक गया होवे ते चलिए काम ते। बिल्कुल चलिए वीर जी। चलो भाई बहुत लेट हो गए। पुत्र तेरा ड्राइवर गड्डी पहुंच जाए। थैंक यू। तू इत्थे बैठ के बिस्कुट खा ते मैं सब्जी काट लूं। ले आओ दादी जी। मम्मी जी दूध गरम हो गया। पुत चंगा कीता, तू ज्यादा काम ना करया कर, चल आ असीं बाहर जाके सब्जी कटदे आ, आ जा। चंगा मम्मी जी। सत श्री अकाल मम्मी जी। सत श्री अकाल मेरा पुत, जिंदा रह, रब मेहर करे। मम्मी जी मैं गड्डी बाहर कढ़न जा रहा, लियाओ मैनू रोटी वाला डब्बा दियो। पुत हजे तो मैं पैक नहीं किया, हुणे सिमरन हाथ भेज दियां, तू जा जाके गड्डी बाहर कढ़ ले। ठीक है, चंगा हरप्रीत। लियाओ मम्मी जी मैं पैक कर देनी आ। तू बोता काम ना करया कर, बैठ। सिमरन पुत। हां जी मम्मी जी। रोटी वाला डब्बा पैक करके पापा दी गड्डी च रखिया, तेरा वीर सतनाम बाहर गड्डी कढ़न गया है। हुणे रख दियां मैं। चंगा भी कुलजीत कुरे, मैं चलदा काम ते। हैं चंगा जी। सत श्री अकाल पापा जी। पैरी पैनी ओ नहीं नहीं बस बस बस, ओ तू पुत्र आराम करया कर। मैं ते एनू किन्नी वारी किया कि आराम करया कर, ए मंदी भी नहीं ते काम करन तोड़दी भी नहीं। मम्मी जी मैनू चंगा नहीं लगदा कि तुसी काम करदे हो ते मैं वेली बैठी होवां। ना दी तेनू आने वाले जी दा बहुत ध्यान रखना पैना है। देख पुत घर च काम करन नू तेरी मम्मी सिमरन असी सारे हां ना। हां जी। तू मेरी धी आराम करना, सिर्फ एवें ना कोई मुसीबत आ जाए। पापा जी तुसी आप ही सानू मुसीबतां नाल लड़न दा जज्बा देंदे सी, ते अज तुसी आप ही। ओ मेरा पुत बस आराम करना दिए तो। चंगा फिर चल भी सतपाल से। चलो जी। चंगा पापा जी, सत श्री अकाल। सत श्री अकाल पुत, परमात्मा तेनू जिंदगी दी सारियां खुशियां दे। चंगा मेरा शेर। एक ओंकार सतनाम करता पुरख निर्भाव निर्वैर अकाल मूरत अजूनी सैभन गुरु परसा। ਲੈ ਨੀ ਪੂਜਾ, ਅੱਜ ਮੇਰੇ ਹੱਥ ਦੀ ਚਾਹ ਪੀ ਲੈ। ਹੋਰ ਦੱਸ ਅੱਜ ਕਿੱਦਾਂ ਰਸਤਾ ਭੁੱਲ ਗਈ ਇੱਧਰ ਦਾ? ਨੀ ਭੈਣ ਜੀ, ਮੈਂ ਤਾਂ ਰੋਜ਼ ਆਉਣ ਬਾਰੇ ਸੋਚਦੀ ਸੀ, ਅੱਜ ਫਿਰ ਮੈਂ ਆ ਹੀ ਗਈ। ਹੋਰ ਦੱਸੋ ਤੁਹਾਡੇ ਕੀ ਹਾਲ ਚਾਲ ਨੇ? ਠੀਕ ਹੀ ਆ। ਕੀ ਗੱਲ, ਚਿੰਤਾ ਕਿਸੇ ਗੱਲ ਦੀ? ਹੁਣ ਤੈਨੂੰ ਮੈਂ ਕੀ ਦੱਸਾਂ? ਲੈ ਜੇ ਮੈਨੂੰ ਦੱਸੇਗੀ ਨੀ ਭਲਾ ਮੈਨੂੰ ਕੀ ਪਤਾ ਲੱਗੂ, ਕੀ ਪਤਾ ਮੈਂ ਤੇਰੀ ਕੋਈ ਮਦਦ ਕਰ ਦੇਵਾਂ। ਨੀ ਤੂੰ ਜਾਣਦੀ ਆ ਉਹ ਗੁਰਮੁਖ ਸਿੰਘ ਹੁਣਾਂ ਨੂੰ? ਲੈ
ਭੈਣ ਜੀ, ਉਹਨਾਂ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੀ ਤਾਂ ਅੱਜ ਕੱਲ ਬਹੁਤ ਚੜ੍ਹਾਈ ਆ। ਨਾਲੇ ਉਹਨਾਂ ਦਾ ਕੰਮ ਤਾਂ ਸ਼ੁਰੂ ਤੁਹਾਡੇ ਘਰ ਵਾਲੇ ਨੇ ਨਹੀਂ ਕਰਾਇਆ ਸੀ? ਇਸੇ ਗੱਲ ਦਾ ਤੇ ਰੋਣਾ ਆ, ਉਹਨਾਂ ਦੇ ਕਰਕੇ ਸਾਰੇ ਪਿੰਡ 'ਚ ਸਾਡੀ ਇੱਜ਼ਤ ਹੀ ਖਤਮ ਹੋ ਗਈ ਆ। ਹੈਂ, ਇਹ ਤੂੰ ਕੀ ਕਹਿੰਦੀ ਆ? ਸੱਚ ਹੀ ਤਾਂ ਕਹਿ ਰਹੀ ਆ, ਮੈਨੂੰ ਨਾ ਹੁਣ ਉਹ ਵਿਓਹ ਵਾਂਗੂ ਵਿਖਾਈ ਦਿੰਦੇ ਆ। ਜੇ ਕਿਤੇ ਮੇਰੇ ਵਾਸਤੇ ਹੋਵੇ ਨਾ ਤੇ ਮੈਂ ਤੇ ਉਹਨਾਂ ਦਾ ਕੰਮ ਤਹਿਸ਼ ਨਹਿਸ਼ ਕਰਕੇ ਰੱਖ ਦਵਾਂ। ਨਾ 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 ਨਾ, ਤੈਨੂੰ ਕੁਛ ਕਰਨ ਦੀ ਲੋੜ ਨਹੀਂ, ਇਹਦਾ ਹੱਲ ਤੈਨੂੰ ਮੈਂ ਦੱਸਦੀ ਹਾਂ। ਹੈਂ, ਉਹ ਕੀ? ਸਾਡੇ ਪਿੰਡ ਇੱਕ ਬਾਬਾ ਹੈ, ਉਹਦਾ ਨਾਂ ਜਿੰਨਾ ਬਾਬਾ। ਉਹ ਤਾਂ ਭੈਣ ਜੀ ਬਹੁਤ ਕਰਨੀ ਵਾਲਾ ਹੈ, ਉਹਦੀ ਤਾਂ ਟੀਵੀ 'ਤੇ ਮਸ਼ਹੂਰੀ ਵੀ ਬਹੁਤ ਆਉਂਦੀ ਆ। ਅੱਛਾ, ਤੂੰ ਗਈ ਆ ਉਹਦੇ ਕੋਲ? ਮੈਂ ਗਈ ਤਾਂ ਨਹੀਂ ਕਦੇ, ਪਰ ਮੈਂ ਜਗ੍ਹਾ ਜ਼ਰੂਰ ਦੇਖੀ ਆ। ਬਸ ਤੂੰ ਇੱਕ ਵਾਰੀ ਕੰਮ ਕਹਿ ਦੀ, ਝੱਟ ਕੰਮ ਹੋ ਜੂ ਭੈਣ ਜੀ ਤੇਰਾ। ਠੀਕ ਆ, ਫਿਰ ਆਪਾਂ ਚੱਲਾਂਗੀਆਂ, ਤੂੰ ਚੱਲੇਂਗੀ ਮੇਰੇ ਨਾਲ? ਬਸ ਠੀਕ ਆ ਭੈਣ ਜੀ, ਆਪਾਂ ਕੱਲ੍ਹ ਹੀ ਚੱਲਦੀਆਂ। ਕੱਲ੍ਹ ਤਾਂ ਹੁਣ ਬਣੂ, ਮੈਂ ਵੇਖ ਲਿਆ ਆਪਣੇ ਬੰਦੇ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਉਹਨੇ ਮੇਰੀ ਇੱਕ ਨਹੀਂ ਸੁਣਨੀ। ਹੁਣ ਤੇ ਜੋ ਕੁਛ ਕਰੂੰ ਜਿੰਨਾ ਬਾਬਾ ਹੀ ਕਰੂੰ। ਓਏ ਮਗਾ ਪਮੀਰੀ। ਹਾਂ ਵੀਰੇ। ਓਏ ਆਪਾਂ ਜਿੰਨਾ ਬਾਬੇ ਦੇ ਚੇਲੇ ਐ। ਮੈਂ ਕਦੋਂ ਕਿਹਾ ਮੈਂ ਜਿੰਨਾ ਬਾਬੇ ਦਾ ਉਸਤਾਦ ਆ? ਉਹ ਭਾਵੇਂ ਮੈਂ ਵੇਲਾ, ਪਰ ਜਿੰਨਾ ਬਾਬੇ ਦਾ ਚੇਲਾ ਜਾ ਜਿੰਨਾ ਬਾਬੇ ਦੀ। ਮੇਰੀ ਗੱਲ ਸਮਝ ਆ ਲਈ, ਮੈਂ ਬਾਬਾ ਜੀ ਦਾ ਲਾ ਚਮਕਾਉਣਾ ਚਾਹੁੰਦਾ। ਮੈਂ ਥੱਪੜ ਮਾਰਨਾ ਤੇਰੇ, ਚਮਕਾਉਣਾ ਚਾਹੁੰਦਾ ਬਾਬਾ ਜੀ ਦੇ ਨਾਂ ਤੇ ਪਹਿਲਾਂ ਕਿਹੜਾ ਘੱਟਾ ਪਿਆ ਜਿਹੜਾ ਚਮਕਾਉਣਾ? ਓਹੋ, ਉਹ ਮੇਰਾ ਮਤਲਬ ਹੈ ਵੀ ਮੈਂ ਨਾ ਰੋਸ਼ਨ ਕਰਨਾ ਚਾਹੁੰਦਾ। ਇੱਦਾਂ ਕਹਿ ਨਾ ਵੀਰੇ, ਜੇ ਤੂੰ ਬਾਬਾ ਜੀ ਦਾ ਨਾਂ ਰੋਸ਼ਨ ਕਰਨਾ ਨਾ, ਤੇ ਬਾਕੀ ਦੀਆਂ ਗੱਲਾਂ ਭੁੱਲ ਕੇ ਪ੍ਰਚਾਰ ਕਰ ਖੁੱਲ ਕੇ। ਉਹ ਵੀ ਦੱਸ ਵੀ ਪ੍ਰਚਾਰ ਮੈਂ ਕਰਾਂ ਕਿਵੇਂ? ਤੂੰ ਇਸ ਤਰ੍ਹਾਂ ਕਰੀ ਕੇ ਇੱਕ ਰਿਕਸ਼ਾ ਕਰ ਲਈ। ਕਰ ਲਿਆ। ਤੇ ਹੱਥ ਦੇ ਵਿੱਚ ਸਪੀਕਰ ਫੜ ਲਈ। ਫੜ ਲਿਆ। ਤੇ ਪਿੰਡੋ ਪਿੰਡੀ ਜਾ ਕੇ ਪੂਰੇ ਜੋਸ਼ ਦੇ ਨਾਲ ਤੂੰ ਕਹਿਣਾ। ਉਹ ਮੈਨੂੰ ਦੱਸੇਗਾ ਫੇਰ ਹੀ ਪਤਾ ਲੱਗੂ ਵੀ ਕਹਿਣਾ ਕੀ ਹੈ। ਤੂੰ ਕਹਿਣਾ ਖੁਸ਼ਖਬਰੀ ਖੁਸ਼ਖਬਰੀ ਖੁਸ਼ਖਬਰੀ। ਠੀਕ ਹੈ। ਭੈਣੋ ਤੇ ਭਰਾਵੋ, ਕੰਨ ਖੋਲ ਕੇ ਸੁਣੋ। ਹਾਂ। ਜੇ ਕਿਸੇ ਨੂੰ ਪੈਸੇ ਦੀ ਥੋੜ ਆ, ਜਾਂ ਕਿਸੇ ਨੂੰ ਬੱਚੇ ਦੀ ਲੋੜ ਆ। ਠੀਕ ਹੈ। ਜੇ ਕਿਸੇ ਨੇ ਘਰ ਖੁਸ਼ੀਆਂ ਦੇ ਨਾਲ ਭਰਨਾ ਹੋਵੇ, ਜਾਂ ਕਿਸੇ ਨੇ ਆਪਣਾ ਬਿਜ਼ਨਸ ਸੈੱਟ ਕਰਨਾ ਹੋਵੇ, ਬੱਲੇ ਮਾਮਾ ਚਾਚਾ ਫੁੱਫੜ ਤਾਇਆ ਤਾਈ ਭੂਆ ਚਾਚੀ ਮਾਮੀ ਮੰਮੀ ਡੈਡੀ ਭੈਣ ਭਰਾ ਜਾਂ ਕਸਰ ਹੈ ਤੁਹਾਡੇ ਦਾਦੇ ਨੂੰ, ਤੇ ਇੱਕ ਵਾਰੀ ਆ ਕੇ ਮਿਲੋ ਜਿੰਨਾ ਬਾਬੇ ਨੂੰ ਜਿੰਨਾ ਬਾਬੇ ਨੂੰ ਜਿੰਨਾ ਬਾਬੇ ਨੂੰ। ਇਹ ਨੁਸਖਾ ਨਾ ਕਿਸੇ ਦੁਕਾਨ ਤੋਂ ਨਾ ਕਿਸੇ ਢਾਬੇ ਤੋਂ ਮਿਲਦਾ ਹੈ, ਇਹ ਸਿਰਫ ਜਿੰਨਾ ਬਾਬੇ ਤੋਂ ਮਿਲਦਾ ਹੈ। ਬੋਲੋ ਜਿੰਨਾ ਬਾਬੇ ਦੀ ਜੈ। ਬੋਲੋ ਜੈ ਜੈ। ਹੁਣ ਪਤਾ ਲੱਗ ਗਿਆ ਕਿੱਦਾਂ ਕਰਨਾ ਪ੍ਰਚਾਰ? ਹਾਂ ਪਤਾ ਲੱਗ ਗਿਆ। ਹਾਂ ਪਤਾ ਲੱਗ ਗਿਆ ਬਾਈ। ਬਸ ਇਸ ਤਰੀਕੇ ਨਾਲ ਪ੍ਰਚਾਰ ਕਰਨਾ ਹੈ ਵੀਰੇ। ਹਾਂ ਮੈਨੂੰ ਲੱਗਦਾ ਸਾਹਮਣੇ ਕੋਈ ਜਨਾਨੀ ਆਉਣ ਦੇ ਡੇਰੇ ਆ। ਹਾਂ ਬੀਬੀ ਆਉਂਦੀ ਹੈ। ਹਾਂ ਆ ਜਾ ਮੇਰੇ ਪਿੱਛੇ ਪਿੱਛੇ ਆ ਜਾ, ਵੇਖਦੇ ਆ ਕੀ ਬਣਦਾ। ਸੁਣਿਆ ਤਾਂ ਹੈ ਕਹਿੰਦੇ ਬਹੁਤ ਕਰਨੀ ਵਾਲਾ। ਗੱਲ ਨੂੰ ਸੀਰੀਅਸ ਹੋ ਕੇ ਸੁਣੀ। ਨਾ ਹੋਰ ਮੈਂ ਹੁਣ ਗਲੂਕੋਜ਼ ਲਵਾ ਲਵਾਂ। ਗਲੂਕੋਜ਼ ਨਹੀਂ, ਮੂੰਹ ਤੇ ਟੇਪ ਲਵਾ। ਆਓ ਜੀ ਆਓ ਜੀ, ਸਤਿ ਸ਼੍ਰੀ ਅਕਾਲ। ਦੱਸੋ ਜੀ ਕੀ ਕੰਮ ਹੈ? ਜੋਨੀ ਬਾਬਾ ਦਾ ਡੇਰਾ ਆਈ ਆ? ਨਹੀਂ ਜੀ। ਫੇਰ ਕਿਹਦਾ ਡੇਰਾ ਹੈ? ਜਿੰਨਾ ਬਾਬਾ ਦਾ। ਉਹ ਇੱਕੋ ਹੀ ਗੱਲ ਆ। ਇੱਕੋ ਹੀ ਗੱਲ ਕਿੱਥੇ ਹੈ ਜੀ? ਇੰਨੀ ਮੁਸ਼ਕਲ ਨਾਲ ਸਾਡੇ ਬਾਬਾ ਜੀ ਨੇ ਨਾਂ ਬਣਾਇਆ ਜਿੰਨਾ ਬਾਬਾ, ਤੇ ਤੁਸੀਂ ਨਾ ਹੀ ਵਿਗਾੜੀ ਜਾਣ ਡੇ ਹੋ। ਪੰਜ ਪੰਜ ਚੈਨਲਾਂ ਤੇ ਐਡ ਚੱਲਣ ਡਈ ਸਾਡੇ ਬਾਬਾ ਜੀ ਦੀ। ਹਾਂਜੀ ਹਾਂਜੀ, ਮੈਂ ਵੀ ਵੇਖਿਆ ਤੁਹਾਡੇ ਬਾਬਾ ਜੀ ਦੀ ਟੀਵੀ ਤੇ ਐਡ ਆਉਂਦੀ ਹੈ ਨਾ। ਐਡ ਮੈਂ ਕਿਹਾ ਟੀਵੀ ਤੇ ਹੀ ਆਉਂਦੀ ਹੈ, ਫ੍ਰਿਜ ਤਾਂ ਅਜੇ ਅਸੀਂ ਦਿੱਤੇ ਹੀ ਨਹੀਂ। ਓਏ ਮੂਰਖਾ ਕੀ ਬੋਲੀ ਜਾਣਾ। ਇੱਕ ਕੰਮ ਸੀ ਬਾਬਾ ਜੀ ਦੇ ਨਾਲ। ਮੈਂ ਕਿਹਾ ਕੰਮ ਸਾਨੂੰ ਦੱਸੋ, ਅਸੀਂ ਕਿਹੜਾ ਇੱਥੇ ਪਕੌੜੇ ਤਲਣ ਬੈਠੇ ਹਾਂ? ਕਿਉਂ ਭਮੀਰੀ? ਸਾਡੇ ਬਾਬਾ ਜੀ ਦੇ ਵਿੱਚ ਨਾ ਸ਼ਕਤੀਆਂ ਬਹੁਤ ਜ਼ਿਆਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਿਹੜੀਆਂ ਸ਼ਕਤੀਆਂ ਤੁਹਾਡੇ ਬਾਬਾ ਜੀ ਦੇ ਕੋਲ? ਕਾਂ ਨੂੰ ਤੋਤਾ ਬਣਾ ਦੇਣਾ, ਬਾਂਦਰ ਨੂੰ ਖੋਤਾ ਬਣਾ ਦੇਣਾ, ਉੱਡ ਦੀ ਚਿੜੀ ਨੂੰ ਮੁੱਠੀ 'ਚ ਬੰਦ ਕਰ ਲੈਣਾ। ਇੰਨੇ ਛੋਟੇ ਛੋਟੇ ਕੰਮ ਨਹੀਂ ਜੇ ਕਰਦੇ ਸਾਡੇ ਬਾਬਾ ਜੀ। ਤੇ ਫੇਰ ਕਿਹੜੇ ਕੰਮ ਕਰਦੇ ਤੁਹਾਡੇ ਬਾਬਾ ਜੀ? ਵੱਡੇ ਕੰਮ ਕਰਦੇ ਆ ਵੱਡੇ। ਮੰਨ ਲਓ ਕਿਸੇ ਦਾ ਕੰਮ ਨਹੀਂ ਜੇ ਚੱਲਦਾ, ਉਹ ਕੰਮ ਚਲਾ ਦਿੰਦੇ ਆ। ਮੰਨ ਲਓ ਦੁਸ਼ਮਣ ਪਿੱਛੇ ਪਿਆ, ਦੁਸ਼ਮਣਾਂ ਤੋਂ ਛੁਟਕਾਰਾ ਦਵਾ ਦਿੰਦੇ ਆ। ਉਦੋਂ ਬਾਅਦ ਕਿੱਥੇ ਬੋਲੀ ਜਾਏਗਾ ਕਿ ਸਾਨੂੰ ਬਾਬੇ ਨਾਲ ਵੀ ਮਿਲਾਏਗਾ? ਪੱਕਾ ਜੀ? ਵੀਰੇ ਜਾਂ ਬਾਬਾ ਜੀ ਨਾਲ ਮਿਲਾ ਲਿਆ। ਠੀਕ ਹੈ। ਹਾਂ ਵੇਖ ਲਈ ਕਿਤੇ ਸਮਾਧੀ 'ਚ ਨਾ ਬੈਠੇ ਹੁਣ, ਪੁੱਛ ਲਈ ਪਹਿਲਾਂ। ਕੋਈ ਗੱਲ ਨਹੀਂ, ਜਾਓ ਜੀ ਜਾਓ ਜੀ। ਆਜੋ ਜਿੰਨਾ ਬਾਬੇ ਦੀ ਜੈ। ਜਿੰਨਾ ਬਾਬਾ ਦੀ ਜੈ। ਜੈ ਜਿੰਨਾ ਬਾਬੇ ਦੀ। ਜਿੰਨੇ ਬਾਬੇ ਦੀ ਜੈ। ਜਿੰਨਾ ਬਾਬਾ ਜੀ ਦੀ ਜੈ। ਜੈ ਜਿੰਨਾ ਬਾਬਾ ਜੀ, ਜੈ ਬਾਬਾ ਜੀ ਦੀ। ਆਓ ਬੀਬਾ,
ਤੁਹਾਨੂੰ ਕੀ ਪਰੇਸ਼ਾਨੀ ਹੈ? ਨਾ ਬਾਬਾ ਜੀ, ਮੈਨੂੰ ਤਾਂ ਕੋਈ ਪਰੇਸ਼ਾਨੀ ਨਹੀਂ। ਆ ਭੈਣ ਜੀ ਬਹੁਤ ਪਰੇਸ਼ਾਨ ਹੈ, ਇਹਨਾਂ ਦੀ ਪਰੇਸ਼ਾਨੀ ਦਾ ਹੱਲ ਕਰੋ। ਦੱਸੋ ਬੀਬਾ, ਤੁਹਾਨੂੰ ਕੋਈ ਕਾਰੋਬਾਰ ਦੀ ਪਰੇਸ਼ਾਨੀ ਹੈ? ਨਹੀਂ ਬਾਬਾ ਜੀ, ਕਾਰੋਬਾਰ ਤਾਂ ਸਾਡਾ ਠੀਕ ਠਾਕ ਆ। ਪਰ ਕੁਛ ਸਮਾਂ ਪਹਿਲਾਂ ਨਾ ਸਾਡੇ ਗੁਆਂਢ ਗੁਰਮੁਖ ਸਿੰਘ ਆਏ ਸੀ, ਪਰ ਜਦੋਂ ਆਏ ਸੀ ਨਾ ਉਹਨਾਂ ਕੋਲ ਕੁਛ ਵੀ ਨਹੀਂ ਸੀ ਹੈਗਾ। ਮੇਰੇ ਘਰ ਵਾਲੇ ਨੇ ਉਹਨਾਂ ਨੂੰ ਕਾਰੋਬਾਰ ਸ਼ੁਰੂ ਕਰਕੇ ਦਿੱਤਾ। ਹੁਣ ਉਹਨਾਂ ਦਾ ਕਾਰੋਬਾਰ ਸਾਡੇ ਕਾਰੋਬਾਰ ਨਾਲੋਂ ਵੱਧ ਗਿਆ। ਥੋੜੇ ਹੀ ਟਾਈਮ 'ਚ ਉਹਨਾਂ ਨੇ ਬੜੀ ਤਰੱਕੀ ਕਰ ਲਈ ਹੈ। ਇਹ ਤਾਂ ਚੰਗੀ ਗੱਲ ਹੈ। ਗੱਲ ਤਾਂ ਚੰਗੀ ਹੈ, ਪਰ ਅਸੀਂ ਇਹਨਾਂ ਦੇ ਆਉਣ ਤੋਂ ਪਹਿਲਾਂ ਆਪਣੇ ਆਪ ਦੇ ਵਿੱਚ ਬਹੁਤ ਖੁਸ਼ ਸੀਗੇ, ਪਰ ਇਹਨਾਂ ਦੇ ਆਉਣ ਕਰਕੇ ਸਾਡੀ ਪਿੰਡ ਦੇ ਵਿੱਚ ਪੁੱਛਗਿੱਛ ਹੀ ਖਤਮ ਹੋ ਗਈ। ਫਿਰ ਤੁਸੀਂ ਦੱਸੋ ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ? ਮੈਂ ਬਸ ਇਹੀ ਚਾਹੁੰਦੀ ਹਾਂ ਕਿ ਉਹਨਾਂ ਦਾ ਕਾਰੋਬਾਰ ਮੇਰੇ ਘਰ ਵਾਲੇ ਦੇ ਕਾਰੋਬਾਰ ਤੋਂ ਥਾਂ ਚਲਾ। ਠੀਕ ਹੈ, ਅਸੀਂ ਉਹਨਾਂ ਦਾ ਕਾਰੋਬਾਰ ਠੱਪ ਕਰ ਦਿੰਦੇ ਹਾਂ। ਸਿਰਫ ਦੋ ਦਿਨਾਂ ਦੇ ਵਿੱਚ ਸਮਝ ਲਓ ਉਹਨਾਂ ਦਾ ਕਾਰੋਬਾਰ ਠੱਪ। ਪਰ ਕੀ ਬਾਬਾ ਜੀ? ਪਰ ਇਸ ਕੰਮ ਲਈ ਖਰਚਾ ਲੱਗੇਗਾ। ਖਰਚੇ ਦੀ ਕੋਈ ਗੱਲ ਨਹੀਂ ਬਾਬਾ ਜੀ, ਜਿੰਨਾ ਖਰਚਾ ਲੱਗੇਗਾ ਮੈਂ ਕਰ ਦਾਂਗੀ, ਪਰ ਕੰਮ ਹੋਣਾ ਚਾਹੀਦਾ। ਕੰਮ ਹੋਏਗਾ, ਇਹ ਜਿੰਨਾ ਬਾਬਾ ਦੀ ਜ਼ੁਬਾਨ ਹੈ ਤੇਰੇ ਨਾਲ, ਕਿਉਂਕਿ ਜਿੰਨਾ ਬਾਬਾ ਦੇ ਛੱਡੇ ਹੋਏ ਜੰਤਰ ਮੰਤਰ ਤੇ ਇਲਮ ਕਦੇ ਪੁੱਠੇ ਨਹੀਂ ਪੈਂਦੇ। ਯੰਤਰੂ ਮੰਤਰੂ ਕਲਾ ਕਲੰਤਰੂ ਉਹਨਾਂ ਦਾ ਕਾਰੋਬਾਰ ਹੋ ਜਾਏ ਉਡੰਤਰੂ। ਸਤਨਾ ਕਰਤਾ ਪੁਰਖ ਨਿਰਭਉ ਨਿਰਵੈਰ, ਸਤਨਾਮ ਸ਼੍ਰੀ ਵਾਹਿਗੁਰੂ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪਰਸਾਦ। ਸਰ, ਆਪ ਜੀ ਨੂੰ ਮਿਲਣ ਵਾਸਤੇ ਮੰਗਤ ਰਾਮ ਜੀ ਆਏ ਨੇ, ਬੁਲਾਓ। ਠੀਕ ਹੈ ਜੀ। ਵਾਹ ਜੀ ਮੰਗਤ ਰਾਮ ਜੀ, ਵਾਹ, ਧੰਨ ਭਾਗ ਮੰਗਤ ਰਾਮ ਜੀ, ਧੰਨ ਭਾਗ ਸਾਡੇ ਦਫ਼ਤਰ ਚਰਨ ਪੈ ਗਏ ਤੁਹਾਡੇ ਮਹਾਰਾਜ। ਆਜੋ ਬੈਠੋ। ਨਾ ਜੀ ਨਾ, ਨਾ ਨਾ। ਕਿਉਂ? ਇਹ ਬਾਬੇ ਨਾਨਕ ਨੇ ਤੈਨੂੰ ਬਖਸ਼ੇ ਨੇ, ਤੇਰੀ ਮਿਹਨਤ ਤੋਂ ਭਾਗ ਲੱਗੇ ਨੇ, ਮੈਂ ਨਹੀਂ ਇੱਥੇ ਬੈਠ ਸਕਦਾ। ਤੂੰ ਨਹੀਂ, ਫਿਰ ਮੈਂ ਵੀ ਨਹੀਂ ਤੁਹਾਡੇ ਸਾਹਮਣੇ ਇੱਥੇ ਬੈਠ ਸਕਦਾ। ਆਜੋ ਉੱਥੇ ਬਹਿ ਕੇ ਗੱਲ ਕਰਦੇ ਹਾਂ। ਚਲੋ ਆਜੋ ਬੈਠੋ ਇੱਥੇ। ਬਾਈ ਆ ਤੁਸੀਂ ਬਹੁਤ ਚੰਗਾ ਕੀਤਾ ਜਿਹੜਾ ਗੇੜਾ ਮਾਰ ਲਿਆ। ਮੈਂ ਅੱਜ ਨਿਕਲਿਆ ਜਾ ਰਿਹਾ ਸੀ, ਮੈਂ ਚਲੋ ਅੱਜ ਦਰਸ਼ਨ ਕਰਕੇ ਚੱਲਦੇ ਹਾਂ। ਬੜੀ ਖੁਸ਼ੀ, ਬੜੀ ਖੁਸ਼ੀ, ਬੜੀ ਕਿਰਪਾ ਕੀਤੀ ਬਾਬੇ ਨਾਨਕ ਨੇ। ਦੇਖੋ ਜੀ, ਬੇਸ਼ੱਕ ਸਾਰਾ ਕੁਝ ਕਰਨ ਵਾਲਾ ਪਰਮਾਤਮਾ ਹੀ ਹੈ, ਪਰ ਉਹ ਕਿਸੇ ਬੰਦੇ ਦੇ ਰਾਹੀਂ ਕਰਦਾ। ਇਹ ਸਭ ਲਹਿਰਾਂ ਬਹਿਰਾਂ ਤੁਹਾਡੀਆਂ ਲਾਈਆਂ ਹੋਈਆਂ ਨੇ। ਨਹੀਂ ਨਹੀਂ ਨਹੀਂ, ਤੇਰੇ ਵੱਡੇ ਭਾਗ ਨੇ। ਤੁਸੀਂ ਮੇਰੇ ਤੇ ਭਰੋਸਾ ਕਰਕੇ ਐਡਾ ਵੱਡਾ ਆਸਾਨ ਕੀਤਾ, ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਨਹੀਂ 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 ਗੁਰਮੁਖ ਸਿੰਘ, ਬੜੀ ਕਿਰਪਾ, ਮੈਨੂੰ ਬਹੁਤ ਖੁਸ਼ੀ ਹੋਈ, ਬਾਬੇ ਨਾਨਕ ਨੇ ਬਹੁਤ ਕਿਰਪਾ ਕੀਤੀ ਤੁਹਾਡੇ ਤੇ। ਹਾਂ ਬਈ। ਸਰ ਇਹ ਚੈੱਕ ਸਾਈਨ ਕਰਨੇ ਸੀ। ਲਿਆ ਲਿਆ। ਸਰ ਇਹ 9,65,000 ਦਾ ਚੈੱਕ ਐਮ ਕੇ ਟ੍ਰੇਡਰਸ ਨੂੰ ਦੇਣਾ। ਠੀਕ ਹੈ। ਅਤੇ 7,00,000 ਦਾ ਸਿੰਘ ਬਿਲਡਰ ਨੂੰ ਸਰ, ਅਤੇ 1,1,00,000 ਦੇ ਚਾਰ ਚੈੱਕ ਨੇ ਅਨਾਥ ਆਸ਼ਰਮਾਂ 'ਚ ਦੇਣੇ ਜੀ। ਠੀਕ ਹੈ, ਇਹ ਅੱਜ ਹੀ ਭਿਜਵਾ ਦਿਓ। ਠੀਕ ਹੈ ਜੀ। ਉਹ ਤਾਂ ਕੁਛ ਨਹੀਂ ਬਾਈ ਜੀ, ਬਸ ਮੈਂ ਬਹੁਤ ਖੁਸ਼ ਹਾਂ। ਰੱਬ ਨੇ ਜਿੰਨੇ ਤੈਨੂੰ ਭਾਗ ਲਾਏ ਨੇ, ਤੂੰ ਉਸ ਕਮਾਈ ਚੋਂ ਦਿਲ ਫੁੱਲ ਲੋਕਾਂ ਨੂੰ ਦਿੰਦਾ ਹੈ। ਬਹੁਤ ਖੁਸ਼ੀ ਮਿਲੀ, ਸਕੂਨ ਮਿਲਿਆ ਮੈਨੂੰ। ਦੇਖੋ ਜੀ, ਜਦੋਂ ਪਰਮਾਤਮਾ ਦਿੰਦਾ ਉਹਦੇ ਵਿੱਚੋਂ ਤਿਲ ਫੁੱਲ ਜ਼ਰੂਰ ਦਸਮਾਂ ਦਸੌਂਦ ਕਰਨਾ ਚਾਹੀਦਾ ਜੀ। ਕਹਿੰਦੇ ਤੁਸੀਂ ਮੇਰੇ ਲਈ ਰੱਬ ਬਣ ਕੇ ਬੋੜੇ, ਇਹ ਆਸਾਨ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਕਿਉਂ ਸ਼ਰਮਿੰਦਾ ਕਰਦਾ ਛੋਟੇ ਵੀਰ, ਜਿਉਂਦਾ ਰਹਿ। ਸੁਖਵਿੰਦਰ ਚਾਹ ਲਿਆ ਬਈ? ਨਹੀਂ ਚਾਹ। ਨਹੀਂ ਨਹੀਂ ਬਾਈ, ਚਾਹ ਤਾਂ ਕੁੜਤਾ ਪੀਣਾ ਹੀ ਹੈ। ਨਹੀਂ ਨਹੀਂ, ਫਿਰ ਸਹੀ, 2 ਮਿੰਟ ਲੱਗਣੇ ਬਸ। ਘਰੇ ਆਊਂਗਾ। ਪੱਕਾ ਕਿਸੇ ਦਿਨ ਟਾਈਮ ਕੱਢ ਕੇ ਆਓ। ਚੰਗਾ, ਆਜੋ ਟਾਈਮ ਕੱਢ ਕੇ ਆਓ। ਜ਼ਰੂਰ ਕਰੇ। ਆਓ ਬਸ ਬਸ ਬਸ। ਨਹੀਂ ਮੈਂ ਛੱਡ ਕੇ ਆਉਣਾ। ਚੰਗਾ, ਜਿਉਂਦਾ ਰਹਿ। ਠੀਕ ਹੈ ਜੀ ਮਹਾਰਾਜ।
ਸਿਮਰਨ ਪੁੱਤ। ਹਾਂਜੀ ਮੰਮੀ ਜੀ। ਪੁੱਤ ਤੇਰੇ ਪਾਪਾ ਤੇ ਤੇਰੇ ਵੀਰ ਦੇ ਆਉਣ ਦਾ ਟਾਈਮ ਹੋ ਗਿਆ ਹੈ, ਚੱਲ ਆ ਜਾ ਰਸੋਈ ਚ ਕੰਮ ਕਰ ਲਈਏ। ਮੰਮੀ ਜੀ ਤੁਸੀਂ ਫਿਕਰ ਨਾ ਕਰੋ, ਮੈਂ ਰਸੋਈ ਚ ਹੀ ਹਾਂ, ਸਬਜ਼ੀ ਬਣਾ ਕੇ ਤੇ ਆਟਾ ਗੁੰਦੀ ਪਈ ਹਾਂ, ਪਾਪਾ ਦੇ ਆਉਂਦੇ ਹੀ ਮੈਂ ਫੁਲਕੇ ਲਾ ਦਾਂਗੀ। ਚੰਗਾ ਪੁੱਤਰ। ਓਏ ਵੀਰੀ। ਮੈਂ ਕਹਾਂ ਦੱਸ ਮੇਰੀ। ਆ ਦੇਖ ਹੁਣ ਸਾਡੇ ਬਾਬਾ ਜੀ ਹੋ ਗਏ ਬਹੁਤ ਮਸ਼ਹੂਰ। ਹਾਂ ਉਹ ਤਾਂ ਠੀਕ ਹੈ ਤੇਰੀ ਗੱਲ। ਫੇਮਸ। ਹਾਂ ਵੀਆਈਪੀ ਪਰਸੈਂਟ। ਠੀਕ ਹੈ। ਇਸ ਕਰਕੇ ਕਿਸੇ ਵੀ ਬੰਦੇ ਨੂੰ ਬਾਬਾ ਜੀ ਨਾਲ ਸਿੱਧੇ ਤਰੀਕੇ ਨਾਲ ਨਹੀਂ ਮਿਲਾ ਦੇਣਾ। ਬਈ ਹਾਂ ਮੈਂ ਤੇਰੀ ਗੱਲ ਸਮਝ ਗਿਆ। ਬਈ ਜਿਹੜਾ ਬੰਦਾ ਆਵੇ ਉਹਨੂੰ ਪੁੱਠੇ ਤਰੀਕੇ ਨਾਲ ਮਿਲਾਉਣਾ। ਓਏ ਮੂਰਖਾ, ਮੇਰਾ ਕਹਿਣ ਦਾ ਮਤਲਬ ਹੈ ਮਿਲਾਉਣ ਤੋਂ ਪਹਿਲਾਂ ਉਹਨੂੰ ਪੁੱਛਣਾ। ਓਏ ਮੈਂ ਕਿਹਾ ਕੀ ਪੁੱਛਣਾ, ਪਤਾ ਤਾਂ ਲੱਗੇ। ਲੈ ਵੀ ਕਿੱਥੋਂ ਆਏ ਹੋ? ਅੱਛਾ ਕੀ ਕੰਮ ਹੈ? ਠੀਕ ਹੈ। ਕਿਉਂ ਮਿਲਣਾ? ਹਾਂ ਠੀਕ ਹੈ। ਬਾਬਾ ਜੀ ਨੂੰ ਮਿਲਣ ਦੀ ਅਪਾਰਟਮੈਂਟ ਲਈ ਕਿ ਨਾ ਲਈ? ਆਹ ਗੱਲ ਸਹੀ ਹੈ। ਉਦੋਂ ਬਾਅਦ ਬਾਬਾ ਜੀ ਦੀਆਂ ਕਰਨੀਆਂ ਵੱਡੀਆਂ ਵੱਡੀਆਂ ਤਾਰੀਫਾਂ। ਠੀਕ ਹੈ ਕਿ ਸਾਡੇ ਬਾਬਾ ਜੀ ਆ ਹੈ, ਸਾਡੇ ਬਾਬਾ ਜੀ ਉਹ ਹੈ, ਉਦੋਂ ਬਾਅਦ ਜਾ ਕੇ ਬਾਬਾ ਜੀ ਨਾਲ ਮਿਲਾਣਾ, ਉਹ ਵੀ ਬਾਬਾ ਜੀ ਨੂੰ ਪੁੱਛ ਕੇ। ਬਸ ਠੀਕ ਹੈ, ਹੁਣ ਮੈਂ ਤੇਰੀ ਗੱਲ ਸਮਝ ਗਿਆ। ਸ਼ੁਕਰ ਆ ਤੇਰੇ ਡੰਗਰ ਦਿਮਾਗ 'ਚ ਕੁਛ ਤੇ ਪਿਆ। ਓਏ ਹੋਏ ਓਏ ਮੈਂ ਕਿਹਾ ਭਮੀਰੀ ਕੌਣ ਤੁਰਿਆ ਆਉਂਦਾ? ਜਨਾਨੀ ਆਉਂਦੇ ਡੇਰੇ ਵੱਲ, ਮੈਨੂੰ ਨਮੂਨਾ ਪੇਸ਼ ਕਰਕੇ ਦਿਖਾ ਕਿੱਦਾਂ ਕਰੇਗਾ ਬਾਬਾ ਜੀ ਦਾ ਪ੍ਰਚਾਰ। ਚੱਲ ਪਰ ਬੋਲਾ ਕਿਵੇਂ, ਵੇਖਦੇ ਆ ਬੋਲ ਕੇ। ਆਹ ਉਹੀ ਬੀਬੀ ਆਉਂਦੀ ਹੈ, ਹੁਣ ਬੋਲਦੇ ਆ। ਇੱਥੇ ਹਰ ਸਮੱਸਿਆ ਦਾ ਹੱਲ ਹੁੰਦਾ ਹੈ, ਅੱਜ ਨਹੀਂ ਤਾਂ ਕੱਲ ਹੁੰਦਾ ਹੈ। ਮਗਾ ਦਿਲੋਂ ਕਹਿ ਜਿੰਨਾ ਬਾਬੇ ਦੀ ਜੈ, ਕਹਿ ਬੀਬਾ ਕਹਿ ਜਿੰਨਾ ਬਾਬੇ ਦੀ ਜੈ, ਜਿੰਨਾ ਬਾਬੇ ਦੀ ਜੈ। ਮੈਂ ਇੱਥੇ ਤੇਰੇ ਬਾਬੇ ਦੀ ਮਹਿਮਾ ਸੁਣਨੀ ਆਈ, ਲੜਨ ਆਈ ਆ? ਕਿੱਥੇ ਹੈ ਤੇਰਾ ਜਿੰਨਾ ਬਾਬਾ? ਬਾਬਾ ਜੀ ਧਰਾ ਥੱਲੇ ਸਮਾਧੀ ਲਈ ਬੈਠੇ ਆ। ਉਠਾ ਉਹਨੂੰ, ਨਹੀਂ ਤੇ ਮੈਂ ਤੇਰੀਆਂ ਲੱਤਾਂ ਭੰਨ ਦੇਣੀਆਂ। ਮਾਂ ਬੀਬਾ ਜੀ ਇਹ ਕਸ਼ਟ ਵੀ ਤੁਹਾਨੂੰ ਹੀ ਕਰਨਾ ਪਊਗਾ, ਤੁਸੀਂ ਆਪ ਹੀ ਉਠਾ ਲਓ ਜਾ ਕੇ। ਓਏ ਮਖਿਆ ਭਮੀਰੀ। ਕੀ ਹੋਇਆ? ਬੀਬੀ ਦਾ ਬੜੇ ਗੁੱਸੇ ਚ ਲੱਗਦੀ ਹੈ। ਅੱਛਾ। ਓਏ ਮਖਿਆ ਭਮੀਰੀ ਆਇਆ ਆਇਆ ਹਾਏ ਮਰ ਗਿਆ। ਇਹ ਜਨਾਨੀ ਜਦੋਂ ਵੀ ਆਉਂਦੀ ਹੈ ਗੁੱਸੇ ਚ ਆਉਂਦੀ ਹੈ। ਥੱਪੜ ਪਿਆ? ਹਾਂ ਜ਼ੋਰ ਦੀ ਪਿਆ। ਹਾਂ ਮਖਿਆ ਪ੍ਰਸਾਦ ਮਿਲਿਆ, ਮੈਨੂੰ ਲੱਗਦਾ ਅੱਜ ਜਿੰਨਾ ਬਾਬੇ ਦੀ ਵੀ ਖੈਰ। ਤੁਸੀਂ ਤੇ ਕਹਿਣ ਡੇ ਸੀ ਤੁਸੀਂ ਉਹਨਾਂ ਦਾ ਕਾਰੋਬਾਰ ਠੱਪ ਕਰ ਦੋਗੇ। ਮੈਂ ਉਹਨਾਂ ਦਾ ਕਾਰੋਬਾਰ ਠੱਪ ਕਰਨ ਲਈ ਕਿਹਾ ਸੀ ਤੇ ਮੈਂ ਉਸੇ ਦਿਨ ਕਰਤਾ ਸੀ। ਸਵਾਹ ਕਰਤਾ ਸੀ ਜਦੋਂ ਮੇਰੇ ਘਰ ਵਾਲੇ ਨੇ ਮੈਨੂੰ ਦੱਸਿਆ ਕਿ ਕੱਲ ਉਹ ਗੁਰਮੁਖ ਸਿੰਘਣਾ ਦੇ ਆਫਿਸ ਗਏ ਸੀ, ਤੇ ਉਹ ਮੈਨੂੰ ਬੜਾ ਹੀ ਖੁਸ਼ ਹੋ ਕੇ ਕਹਿਣ ਡੇ ਸੀ ਕਿ ਉਹਨਾਂ ਦਾ ਕਾਰੋਬਾਰ ਤੇ ਬਹੁਤ ਵਧੀਆ ਚੱਲਣ ਡਿਆ। ਨਾਲੇ ਜਦੋਂ ਮੈਂ ਇਹ ਵੀ ਗੱਲ ਸੁਣੀ ਕਿ ਉਹ ਤੇ ਅਨਾਥ ਆਸ਼ਰਮ ਨੂੰ ਲੱਖ ਲੱਖ ਰੁਪਈਆ ਦਾਨ ਦੇਣ ਡੇ ਨੇ, ਇਹ ਗੱਲ ਸੁਣ ਕੇ ਮੇਰੀ ਉਦੋਂ ਹੀ ਆਤਮਾ ਕਲਪ ਗਈ। ਮੈਨੂੰ ਮੇਰੇ ਇਲਮ ਤੇ ਮੰਤਰਾਂ ਤੇ ਪੂਰਾ ਭਰੋਸਾ ਹੈ। ਇਹ ਕਿਵੇਂ ਹੋ ਸਕਦਾ ਹੈ? ਪਰ ਤੂੰ ਫਿਕਰ ਨਾ ਕਰ, ਤੂੰ ਫਿਕਰ ਨਾ ਕਰ, ਹੁਣ ਮੈਂ ਇਹੋ ਜਿਹਾ ਇਲਮ ਛੱਡਾਂਗਾ, ਇਹੋ ਜਿਹਾ ਇਲਮ ਛੱਡਾਂਗਾ ਕਿ ਉਹਦੇ ਨਾਲ ਉਹਨਾਂ ਦਾ ਸਾਰਾ ਟੱਬਰ ਭੁੱਖਾ ਮਰੇਗਾ, ਭੁੱਖਾ। ਜੋ ਕਰਨਾ ਨਾ ਛੇਤੀ ਕਰੋ, ਮੈਨੂੰ ਤੇ ਬਸ ਉਹਨਾਂ ਦਾ ਟੱਬਰ ਸਾਡੇ ਟੱਬਰ ਤੋਂ ਥੱਲੇ ਚਾਹੀਦਾ। ਏ ਯੰਤਰੂ ਮੰਤਰੂ ਕਲਾ ਕਲੰਤਰੂ, ਉਹਨਾਂ ਦੇ ਘਰ ਦਾ ਸਾਰਾ ਰਾਸ਼ਨ ਪਾਣੀ ਉਹ ਜਾਏ ਉਡੰਤਰੂ। ਲੋ ਜੀ ਇਹ ਮਿਠਾਈ ਦਾ ਡੱਬਾ ਤੇ ਕਾਰਡ, ਮੈਂ ਬਾਕੀ ਕਾਰਡ ਤੁਹਾਡੀ ਗੱਡੀ ਵਿੱਚ ਰਖਾ ਦਿੱਤੇ ਜੀ, ਤੇ ਪਹਿਲਾ ਕਾਰਡ ਸ਼੍ਰੀ ਗੁਰਦੁਆਰਾ ਸਾਹਿਬ ਦੇਣ ਤੋਂ ਬਾਅਦ ਤੁਸੀਂ ਸਿੱਧਾ ਹੀ ਮੰਗਤ ਜੀ ਉਹਨਾਂ ਦੇ ਘਰ ਦੇਣਾ ਜੀ, ਤੇ ਨਾਲੇ ਭੈਣ ਜੀ ਨੂੰ ਮੈਂ ਆਪੇ ਹੀ ਫੋਨ ਕਰਕੇ ਦੱਸ ਵੀ ਦਿੰਦੀ। ਠੀਕ ਹੈ, ਇਹ ਤਾਂ ਕੰਮ ਹੋ ਗਿਆ। ਹਾਂਜੀ ਹੋਰ ਦੱਸੋ। ਲੋ ਪਾਪਾ ਜੀ ਇਹ ਕੀ ਪੁੱਤ, ਜੋ ਤੁਸੀਂ ਮੈਨੂੰ ਕਾਰਡਾਂ ਦੇ ਨਾਂ ਦਿੱਤੇ ਸੀ ਨਾ ਲਿਸਟ, ਉਹ ਸਾਰੇ ਮੈਂ ਲਿਖ ਦਿੱਤੇ ਨੇ। ਸ਼ਾਬਾਸ਼ ਪੁੱਤ, ਮੈਂ ਕੰਮ ਤੈਨੂੰ ਬਾਅਦ ਚ ਕਹਿਣਾ, ਤੂੰ ਪਹਿਲਾਂ ਪੂਰਾ ਕਰ ਦੇਣੇ। ਅੱਛਾ ਮੇਰੀ ਧੀ ਐ ਕਰ, ਇਹਨੂੰ ਗੱਡੀ ਚ ਰੱਖ ਕੇ। ਤੇ ਸੁਣੋ ਸਾਰਿਆਂ ਨੂੰ ਆਉਣ ਲਈ ਜ਼ਰੂਰ ਕਹਿਣਾ। ਠੀਕ ਹੈ ਓਕੇ। ਤੇ ਉਹ ਮੰਗਤ ਰਾਮ ਜੀ ਹੈ ਨਾ, ਉਹਨਾਂ ਦੀ ਬੇਟੀ ਬਾਹਰੋਂ ਆਈ, ਉਹ ਵੀ ਆਈ ਹੈ, ਤੇ ਉਹਨੂੰ ਵੀ ਆਉਣ ਲਈ ਜ਼ਰੂਰ ਕਹਿਣਾ। ਹਾਂ ਹਾਂ ਬਿਲਕੁਲ, ਕਿਉਂ ਨਹੀਂ। ਠੀਕ ਹੈ ਜੀ। ਤੇ ਹੁਣ ਕੀ ਹੈ? ਤੇ ਕੁਝ ਨਹੀਂ, ਮੈਨੂੰ ਅਜੇ ਬਹੁਤ ਕੰਮ ਹੈਗੇ ਨੇ, ਤੁਸੀਂ ਜਾਓ ਹੁਣ ਜਲਦੀ ਜਲਦੀ ਜਾਓ। ਅਬੇ ਕਰਨਾ ਕਰ ਸਭ ਹੋ ਜਾਣਗੇ। ਸਤਨਾਮ ਸ਼੍ਰੀ ਵਾਹਿਗੁਰੂ, ਸਰਬੱਤ ਦਾ ਭਲਾ ਕਰੀ ਦਾਤਿਆ। ਮੈਂ ਕਿਹਾ ਮੰਗਤ ਰਾਮ ਜੀ ਘਰੇ ਹੀ ਹੋ? ਆ ਜਾਓ, ਲੰਘ ਆਓ ਲੰਘ ਆਓ ਲੰਘ ਆਓ, ਮੰਗਤ ਰਾਮ ਵੀ ਘਰੇ ਹੈ ਤੇ ਨੰਦ ਰਾਮ ਵੀ ਘਰੇ ਹੈ। ਵਾਹ ਜੀ ਵਾਹ, ਕੀ ਬਾਤ ਹੈ, ਸਾਰੇ ਇਕੱਠੇ ਮਿਲ ਗਏ। ਹੋਰ ਸੁਣਾਓ ਬੜੇ ਭਾਈ, ਠੀਕ ਹੋ? ਬੱਲੇ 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 ਬੱਲੇ, ਸ਼ੁਕਰ ਸ਼ੁਕਰ ਸ਼ੁਕਰ। ਕੀ ਹਾਲ ਹੈ ਵੀਰੇ? ਬਹੁਤ ਚੰਗੇ ਬਹੁਤ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭਾਜੀ। ਵਾਹ ਵਾਹ, ਇਤੀ ਰਾਣੀ ਕਦੋਂ ਆਈ ਬਈ? ਥੋੜੇ ਹੀ ਦਿਨ ਹੋਏ ਨੇ। ਅੱਛਾ ਅੱਛਾ, ਪ੍ਰਾਣਾ ਸਾਹਿਬ ਵੀ ਆਏ ਨੇ? ਉਹ ਨੈਕਸਟ ਮੰਥ ਆ ਰਹੇ ਨੇ। ਅੱਛਾ ਅੱਛਾ। ਅੱਜ ਵੀਰ ਤੇ ਕਿਵੇਂ ਦਰਸ਼ਨ ਹੋਏ? 12 ਨਵੰਬਰ ਨੂੰ ਗੁਰੂ ਨਾਨਕ ਸਾਹਿਬ ਦਾ 550 ਸਾਲਾ ਪੁਰਬ ਹੈ। ਵਾਹਿਗੁਰੂ ਵਾਹਿਗੁਰੂ। ਬਸ ਉਸ ਸੰਬੰਧ ਚ ਘਰੇ ਅਖੰਡ ਪਾਠ ਸਾਹਿਬ ਕਰਾਉਣਾ, ਉਹਦਾ ਸੱਦਾ ਪੱਤਰ ਲੈ ਕੇ ਆਇਆ।
ਲਿਆ ਭਾਈ, ਲਓ ਬੜੇ ਭਾਈ। ਵਾਹਿਗੁਰੂ। ਲੈ ਭਾਈ। ਵਾਹਿਗੁਰੂ ਵਾਹਿਗੁਰੂ। ਪਾਗਾਲਾ ਵੀਰੇ ਪਾਗਾਲਾ। ਗੁਰਦੁਆਰਾ ਸਾਹਿਬ ਕਾਰਡ ਦੇਣ ਤੋਂ ਬਾਅਦ ਦਫ਼ਤਰ ਚਲਾ ਗਿਆ ਸੀ ਤੇ ਹੁਣ ਸ਼ਾਮੀ ਦੂਜਾ ਕਾਰਡ ਸਿੱਧਾ ਤੁਹਾਡੇ ਕੋਲ ਲੈ ਕੇ ਆਇਆ। ਕਾਰਡ ਨਾ ਵੀ ਆਉਂਦਾ ਤਾਂ ਵੀ ਮੈਂ ਤਾਂ ਆ ਜਾਣਾ ਸੀ। ਤੁਸੀਂ ਇਕੱਲਿਆਂ ਨੇ ਨਹੀਂ, ਸਾਰੇ ਪਰਿਵਾਰ ਨੇ ਆਉਣਾ। ਇਹ ਵੀ ਕੋਈ ਕਹਿਣ ਵਾਲੀ ਗੱਲ ਹੈ ਭਰਾ ਜੀ, ਆਇਆ ਸੀ ਭੈਣ ਜੀ ਦਾ ਦਫ਼ਤਰ, ਅਸੀਂ ਸਾਰਾ ਪਰਿਵਾਰ ਜ਼ਰੂਰ ਆਵਾਂਗੇ। ਬਹੁਤ ਮਿਹਰਬਾਨੀ ਪਾਣੀ ਦਾ। ਓ ਹਾਂ, ਨਹੀਂ ਚਾਹ ਨਹੀਂ ਪੀਣੀ ਬਾਈ, ਤੁਹਾਨੂੰ ਦੱਸਿਆ ਨਾ ਕਿ ਦੂਜਾ ਕਾਰਡ ਤੁਹਾਡੇ ਕੋਲ ਆਇਆ, ਬਹੁਤ ਸਾਰੇ ਕਾਰਡ ਬਣਨ ਵਾਲੇ ਪਏ ਨੇ, ਕੰਮ ਬਹੁਤ ਨੇ, ਚਾਹ ਫਿਰ ਪੀਵਾਂਗੇ। ਬਸ ਛੁੱਟੀ ਦਿਓ। ਚੰਗਾ ਜੀ। ਚੰਗਾ, ਬਸ ਬੈਠੋ ਬੈਠੋ ਬੈਠੋ। ਚੰਗਾ ਜੀ, ਮਿਹਰਬਾਨੀ। ਚੰਗਾ ਜੀ। ਇਹ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਆਪ ਜੀ ਨੇ ਸਾਡੇ ਪਰਿਵਾਰ 'ਤੇ ਮਿਹਰ ਭਰੀ ਨਿਗਾਹ ਰੱਖ ਕੇ ਆਪਣੇ ਚਰਨਾਂ ਨਾਲ ਜੋੜਿਆ, ਇਸੇ ਤਰ੍ਹਾਂ ਸਾਰੇ ਸੰਸਾਰ 'ਤੇ ਮਿਹਰ ਭਰੀ ਨਿਗਾਹ ਰੱਖੀ।
ਕਿੱਦਾਂ ਭਾਗਵਾਨੇ? ਬੜੀ ਆਫਰੀ ਜੀ ਬੈਠੀ ਆ, ਜ਼ਿਆਦਾ ਖਾ ਲਿਆ ਲੱਗਦਾ, ਖਾਸੀ ਔਖੀ ਆ। ਔਖੀ ਹੋਵਾਂ ਨਾ, ਤੁਸੀਂ ਵੇਖਿਆ ਨੀ ਗੁਰਮੁਖ ਸਿੰਘ ਹੁਣਾਂ ਦੇ ਘਰ ਕਿਵੇਂ ਚਹਿਲ ਪਹਿਲ ਹੋ ਰਹੀ ਸੀ। ਚਹਿਲ ਪਹਿਲ ਤਾਂ ਹੋਏਗੀ, ਬਾਬੇ ਨਾਨਕ ਪਾਤਸ਼ਾਹ ਸਾਹਿਬ ਦਾ ਪਾਠ ਵੀ ਕਰਾਇਆ ਤੇ ਲੰਗਰ ਵੀ ਲਾਇਆ। ਤੁਸੀਂ ਵੇਖਿਆ ਨੀ ਜਦੋਂ ਸਾਰੇ ਉਹਨਾਂ ਨੂੰ ਮਿਲ ਕੇ ਜਾਣ ਡਏ ਸੀ, ਅਸੀਂ ਵੀ ਕੋਲ ਹੀ ਖੜੇ ਸੀ, ਕਿਸੇ ਨੇ ਸਾਡੇ ਵੱਲ ਵੇਖਿਆ ਤੱਕ। ਮੇਰੀ ਗੱਲ ਧਿਆਨ ਨਾਲ ਸੁਣੋ, ਪਹਿਲਾਂ ਲੋਕੀ ਸਾਰੇ ਪਿੰਡ ਦੇ ਤੁਹਾਡੇ ਕੋਲੋਂ ਪੁੱਛ ਕੇ ਚੱਲਦੇ ਹੁੰਦੇ ਸੀ, ਕਿਉਂਕਿ ਸਾਡੇ ਕੋਲ ਪਿੰਡ ਵਾਲਿਆਂ ਤੋਂ ਜ਼ਿਆਦਾ ਚੀਜ਼ਾਂ ਹੁੰਦੀਆਂ ਸੀ, ਨਾਲੇ ਪੈਸਾ ਵੀ ਤੇ ਇੱਜ਼ਤ ਵੀ। ਬਾਬੇ ਬਾਰੇ ਦੱਸਿਆ, ਦਿਮਾਗ ਖਰਾਬ ਹੋ ਗਿਆ ਤੇਰਾ, ਕੁਛ ਨੀ ਪਿਆ ਇਹਨਾਂ ਕੰਮਾਂ ਚ। ਤੁਸੀਂ ਮੇਰੀ ਗੱਲ ਇੱਕ ਵਾਰ ਮੰਨ ਕੇ ਤਾਂ ਵੇਖੋ, ਫੇਰ ਵੇਖਿਓ ਆਪਣੀ ਪਿੰਡ 'ਚ ਉਦਾਂ ਹੀ ਇੱਜ਼ਤ ਹੋਊ ਜਿੱਦਾਂ ਪਹਿਲਾਂ ਹੁੰਦੀ ਸੀ। ਪਾਗਲ ਹੋ ਗਈ, ਕੋਈ ਫਾਇਦਾ ਨਹੀਂ। ਹੁਣ ਦੱਸ ਕੁੜੀਏ ਕੀ ਗੱਲ, ਪਰੇਸ਼ਾਨ ਕਿਉਂ ਹੈ? ਵੇਖੋ ਭਰਾ ਜੀ, ਇਹਨਾਂ ਨੇ ਤੇ ਮੇਰੀ ਕੋਈ ਗੱਲ ਸੁਣਨੀ ਨਹੀਂ। ਅੱਜ ਮੈਂ ਸ਼ਰਮਾ ਭੈਣ ਜੀ ਦੇ ਪੋਤੇ ਦੀ ਪਾਰਟੀ 'ਤੇ ਗਈ ਸੀ, ਉੱਥੇ ਕੁਲਜੀਤ ਕੌਰ ਵੀ ਆਈ ਸੀ, ਸਾਰੀਆਂ ਕੁਲਜੀਤ ਕੌਰ ਨੂੰ ਭੱਜ ਭੱਜ ਕੇ ਮਿਲ ਰਹੀਆਂ ਸੀ, ਮੈਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ। ਵੇਖ ਕੁੜੀਏ ਗੱਲ ਸੁਣ, ਤੂੰ ਇੱਦਾਂ ਪਰੇਸ਼ਾਨ ਹੁੰਦੀ ਰਹਿੰਦੀ ਹੈ, ਇਹ ਗੱਲ ਤੈਨੂੰ ਦੱਸਾਂ, ਪਰੇਸ਼ਾਨ ਹੋਣ ਨਾਲ ਆਪਣੀ ਸਿਹਤ ਖਰਾਬ ਹੁੰਦੀ ਹੈ। ਇਹ ਗੱਲ ਨੋਟ ਕਰ, ਕਿਸੇ ਦੇ ਬਾਰੇ ਮਾੜਾ ਸੋਚਣ ਨਾਲ ਆਪਣਾ ਕਦੀ ਨਹੀਂ ਭਲਾ ਹੋ ਸਕਦਾ। ਤੂੰ ਨਾ ਜੇ ਕਿਸੇ ਗੱਲ ਤੋਂ ਜੈਲਸ ਕਰੇਂਗੀ ਤਾਂ ਉਹਦਾ ਨੁਕਸਾਨ ਨਹੀਂ ਕਰੇਂਗੀ, ਤੇ ਆਪਣਾ ਹੀ ਨੁਕਸਾਨ ਕਰੇਂਗੀ। ਜੇ ਆਪਣਾ ਭਲਾ ਕਰੇ ਨਾ ਤਾਂ ਸਭ ਬਾਰੇ ਚੰਗਾ ਸੋਚ ਅਤੇ ਆਪਣੇ ਆਪ ਨੂੰ ਸੰਭਾਲ। ਹੁਣ ਆਪਣੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਸਮਝਾ ਕੇ ਲਿਜਾਨੀ ਹੈ ਜਿੰਨਾ ਬਾਬਾ ਕੋਲ, ਇਹਨਾਂ ਨੂੰ ਸਮਝਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ, ਉਹਨੇ ਇੰਨਾ ਟਾਈਮ ਖਰਾਬ ਕੀਤਾ। ਓਏ ਮੈਂ ਕਿਹਾ ਪਮੀਰੀ, ਓਏ ਪਮੀਰੀ, ਕੀ ਗੱਲ ਆ ਵੀਰੀ? ਓਏ ਮੈਂ ਕਿਹਾ ਉਹਦੇ ਨਾਲ ਹੀ ਜਨਾਨੀ ਇਹ ਫੇਰ ਆ ਰਹੀ ਹੈ। ਕਿਹੜੀ ਜਨਾਨੀ? ਓਏ ਥੱਪੜ ਵਾਲੀ। ਥੱਪੜ? ਹੈਂ, ਉਹ ਮਰ ਗਏ ਭਰਾਵਾ, ਅੱਜ ਫੇਰ ਆ ਗਈ, ਅੱਜ ਤੇ ਕਿਸੇ ਭਲਵਾਨ ਨੂੰ ਵੀ ਨਾਲ ਲੈ ਕੇ ਆ ਰਹੀ ਆ, ਬੜੇ ਗੁੱਸੇ ਚ ਲੱਗਦੇ ਆ। ਮੈਨੂੰ ਐ ਲੱਗਦਾ ਅੱਜ ਆਪਣੇ ਫਿਰ ਜੂਤ ਪਹਿਣਗੇ। ਤੇ ਟੈਨਸ਼ਨ ਕਾਹਲੀ ਲੈਣਾ, ਆਪਣੇ ਕਿਹੜਾ ਪਹਿਲੀ ਵਾਰੀ ਛੇਤਰ ਪੈਣੇ। ਸ਼ੇਰ ਬਣਿਆ ਕਰ ਸ਼ੇਰ, ਪ੍ਰਸਾਦ ਹੁੰਦਾ ਏ। ਠੀਕ ਹੈ, ਠੀਕ ਹੈ ਤੇਰੀ ਗੱਲ, ਅੱਜ ਤੂੰ ਬਣ ਸ਼ੇਰ, ਇਹ ਪ੍ਰਸਾਦ ਹੁੰਦਾ ਹੈ। ਮੈਂ ਬਹੁਤ ਵਾਰੀ ਛਕ ਲਿਆ, ਅੱਜ ਤੂੰ ਛਕ ਕੇ ਵੇਖ। ਆ ਚੱਲ। ਤੈਨੂੰ ਕਿਹਾ ਸੀ ਨਾ ਸਾਡੇ ਬਾਬਾ ਜੀ ਬਹੁਤ ਕਰਨੀ ਵਾਲੇ ਨੇ। ਓਏ ਮੈਂ ਕਿਹਾ ਭਮੀਰੀ ਦੀਆ ਪੁੱਤਰਾ, ਓਏ ਫੋਨ ਤਾਂ ਇੱਥੇ ਭੁੱਲ ਗਿਆ, ਉਹ ਛਿੱਤਰਾਂ ਨਾਲ ਗੱਲਾਂ ਕਰੀ ਜਾਂਦਾ, ਛਿੱਤਰੀ ਖਾਏਗਾ। ਵੈਸੇ ਵੀ ਇਸ ਦਰਬਾਰ ਦੇ ਵਿੱਚੋਂ ਕੋਈ ਖਾਲੀ ਹੱਥ ਨਹੀਂ ਜੇ ਮੁੜਦਾ।
बस इसे तरह बाबा जी का भरोसा बना के रखो। बाबा जी रंग दिंदे ने, जेड़ा चूचा करदा ओनू टंग भी दिंदे ने। की हो रहा है? चमत्कार हो गया जिन्ना बाबा, तो चमत्कार देखो जुत्तियां चो आ रही है। जुत्तियां चो आया वासा भी आ गया। बाबा जी मेरे पति ने। बहुत वधिया। किवें आना होया? की दसा बाबा जी, ताड़े को तीन गेड़े मार ले आ। तुसी जेड़े जेड़े मैनू उपाय दसे सी सारे मैं कर ले आ, पर उन्हां दा कोई फायदा ही नहीं है। पाऊगा, ए जिन्ना बाबा दी जुबान है फर्क जरूर पाऊगा। फर्क सवा पैना है, उन्हां दा कारोबार ते अगे नालों तरक्की भी कर गया। पर हुण कारोबार च फर्क पएगा। चंगा होया तुसी इत्थे जो इन्हां नूं भी लेके आ गए हो। इन्हां दे हथों ही ओ काम पूरा हो सकदा है जो काम मैं हुण करांगा। कुछ काम इहो जे हुंदे ने जो सिर्फ आदमी पूरा कर सकदा है, औरत बिल्कुल नहीं पूरा कर सकदी। हुण मैं ऐसा मंत्र मारांगा फिर ना कहना कि उन्हां दा घर दा कोई जी मर गया। मार दो बाबा जी, ओ कड़े साडे सके लगदे ने। फिर ठीक है। ए यंत्रू मंत्रू कला कलंत्रू उन्हां दे करदा एक जी हो जाए उड़ंत्रू। हाथ कर भगता, आ ले जा, ले जा ते जाके अपने सिर तो वार के रात नूं उन्हां दे दरवाजे अगे सुट दे। फिर देखियो ओना दे घर विच वैन पैणगे ते दुनिया देखेगी। जाओ पर एक गल याद रखी, पीछे मुड़ के ना देखी, नहीं तो कुछ भी हो सकता है। जाओ चले जाओ। हरप्रीत, ये की बना रही है? तुसी आप ही देख के दसो कि ये की बना रही हैं। ये ता किसे बच्चे दे पैर दी जुराब है? नहीं जी, ए किसी बच्चे दे पैर दी जुराब नहीं, ए अपने ही बच्चे दे पैर दी जुराब है जी। खाम खा इन्नी मेहनत क्यों कर रही हैं? बनी बनाई लियानी सी। जो माँ आप बना के अपने बच्चे नु पाएगी, ओ मोह ते ममता बनी बनाई चू थोड़ा ना आनी सी। चंगा जी, तुसी अंदर बैठो। हुण मुंडा होण दी खुशी च तुहाडे वल्लों पार्टी पक्की है जी। सदके जी, पार्टी दी की गल करदे हो? जदों कहोगे पार्टी दे दांगे। चंगा जी, सत श्री अकाल। सत श्री अकाल।
ਲਓ ਜੀ ਮੰਗਤ ਰਾਮ ਵੀ ਆ ਗਏ। ਆ ਜਾਓ ਬਾਈ ਜੀ, ਆ ਜਾਓ ਆ ਜਾਓ ਬਾਈ। ਬਾਹਰ ਐਂਬੂਲੈਂਸ ਡਾਕਟਰ ਸੁਖਤਾ ਹੈ? ਸੁਖ ਹੈ, ਆਪਣੇ ਘਰ ਖੁਸ਼ੀ ਆਈ ਹੈ। ਮੈਂ ਦੂਜੀ ਵਾਰ ਦਾਦਾ ਬਣਿਆ, ਉਹ ਪੋਤਾ ਹੋਇਆ ਘਰੇ ਹੀ ਯਾਰ। ਲਿਆਓ ਲੱਡੂ ਮੁੰਡਿਆ, ਮੂੰਹ ਮਿੱਠਾ ਕਰਾ ਬਾਈ ਦਾ। ਲੈ ਲੈ ਸਾਰਾ ਯਾਰ, ਆ ਜਾਓ ਅੰਦਰ ਚੱਲੀਏ। ਆਓ ਜੀ। ਲੈ ਵੀ ਭਾਗਵਾਨ, ਤੈਨੂੰ ਲੱਡੂ ਖਵਾਈਏ। ਇਹ ਕਾਹਦੇ ਆ? ਖਾ ਤਾਂ ਸਹੀ, ਦੱਸ ਤਾਂ ਦੱਸ ਤੇ ਦਓ ਕਾਹਦੇ ਆ? ਪੋਤਾ ਹੋਇਆ ਗੁਰਮੁਖ ਸਿੰਘ ਦੇ। ਜਾਨੀ ਆ ਮੈਂ ਕੱਲ ਨੂੰ ਜਿੰਨਾ ਬਾਬਾ ਦੇ ਜਾ ਕੇ ਫੇਰਦੀ ਉਹਦੇ ਘੋਟਣਾ। ਮਾਰੂ, ਤੈਨੂੰ ਪਹਿਲਾਂ ਵੀ ਰੋਕਿਆ ਸੀ ਨਾ ਇਹਨਾਂ ਪਖੰਡੀਆਂ ਦੇ ਪਿੱਛੇ ਫਿਰ, ਪਰ ਤੁਹਾਡੀ ਨਹੀਂ। ਕਿੰਨੀ ਵਾਰੀ ਕਿਹਾ ਸੀ ਤੈਨੂੰ, ਇੱਕ ਨਹੀਂ ਮੰਨੀ, ਇੱਕ ਨਹੀਂ ਮੰਨੀ। ਹੁਣ ਜਿੰਨਾ ਬਾਬਾ ਦੇ ਸਵੇਰੇ ਤੂੰ ਨਹੀਂ, ਮੈਂ ਜਾਊਂਗਾ। ਆ ਭਗਤਾ, ਹੋ ਗਿਆ ਨਾ ਫਿਰ ਮਨੋਕਾਮਨਾ ਪੂਰੀਆਂ। ਪਖੰਡ ਕਿਤੇ ਤਾਂ ਜਾ ਕੇ ਛੱਡ ਦੋ, ਤੇਰੇ ਵਰਗੇ ਪਖੰਡੀਆਂ ਨੇ ਸਾਰਾ ਪੰਜਾਬ ਲੁੱਟਿਆ ਪਿਆ। ਓਏ ਬਖਸ਼ ਦਿਓ ਮੇਰੇ ਪੰਜਾਬ ਨੂੰ, ਪੰਜਾਬ ਨੂੰ ਹੋਰ ਬਹੁਤ ਬਲਾਵਾਂ ਚਿੰਬੜੀਆਂ ਹੋਈਆਂ ਨੇ। ਪੋਤਾ ਹੋਇਆ ਗੁਰਮੁਖ ਸਿੰਘ ਦੇ, ਇਹਦਾ ਮਤਲਬ ਤੇਰੀ ਮਨੋਕਾਮਨਾ ਪੂਰੀ ਨਹੀਂ ਹੋਈ, ਮੈਨੂੰ ਆਪ ਉੱਥੇ ਜਾਣਾ ਪਏਗਾ। ਤੂੰ ਚਾਹੇਗਾ ਨਹੀਂ, ਤੈਨੂੰ ਮੈਂ ਲੈ ਕੇ ਜਾਊਂ। ਚੱਲ ਲੱਗਦਾ ਇੱਥੇ ਕੋਈ ਤਾਂ ਚੀਜ਼ ਜ਼ਰੂਰ ਹੈ, ਜਿਹਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਇੱਥੇ ਬਹੁਤ ਵੱਡੇ ਕਿਸੇ ਇਲਮ ਦਾ ਪੈਰ ਹੈ, ਜਿੰਨਾ ਬਚਾ ਆਪਣੇ ਆਪ ਨੂੰ। ਮੇਰੇ ਗੁਰੂ ਨੇ ਸਹੀ ਕਿਹਾ ਸੀ ਕਿ ਆਪਣੀ ਸ਼ਕਤੀਆਂ ਦਾ ਗਲਤ ਇਸਤੇਮਾਲ ਨਾ ਕਰੀ। ਕੌਣ ਰਹਿੰਦਾ ਇਸ ਘਰ ਵਿੱਚ? ਕੌਣ ਹੈ ਭਾਈ? ਮੰਗਤ ਭਾਈ, ਹਾਂ ਕੀ ਹੋਇਆ? ਮਹਾਤਮਾ ਜੀ, ਮੰਗਤ ਬਾਈ ਕੀ ਹੋਇਆ? ਉਹ ਮਹਾਤਮਾ ਜੀ, ਪਖੰਡੀ ਪਖੰਡ ਕਰਦਾ। ਕੀ ਗੱਲ ਹੋ ਗਈ ਮਹਾਤਮਾ ਜੀ? ਅੰਦਰ ਆਓ, ਪਾਣੀ ਤਾਣੀ ਪੀਓ, ਸੜ ਤੇ ਲੱਗੀ, ਡਾਕਟਰ ਬੁਲਾ ਲੈਂਦੇ ਆ। ਨਾ, ਕੋਈ ਪਾਣੀ ਲਿਆਓ ਬਈ। ਨਾ ਗੁਰਮੁਖ ਸਿੰਘ ਜੀ, ਨਾ। ਮੇਰੇ ਵਰਗਾ ਬੰਦਾ ਤਾਂ ਤੁਹਾਡੇ ਘਰ ਦੇ ਕਦੇ ਇੱਥੋਂ ਕੋਲ ਦੀ ਨਹੀਂ ਲੰਘ ਸਕਦਾ, ਕਿਉਂਕਿ ਇੱਥੇ ਯੰਤਰ ਮੰਤਰ ਤੰਤਰ ਤੇ ਬਹੁਤ ਵੱਡੇ ਪਾਕ ਇਲਮ ਦਾ ਪੈਰ ਹੈ। ਗੁਰਮੁਖ ਸਿੰਘ ਜੀ, ਤੁਸੀਂ ਕਿਹੜਾ ਮੰਤਰ ਪੜ੍ਹਦੇ ਹੋ ਜਿਹਨੇ ਮੇਰੇ ਵਰਗੇ ਬੰਦੇ ਨੂੰ ਤੁਹਾਡੀ ਦਲੀਜ਼ ਤੇ ਪੈਰ ਤੱਕ ਰੱਖਣ ਨਹੀਂ ਦਿੱਤਾ? ਦੱਸਦੇ ਹਾਂ ਮਹਾਤਮਾ ਜੀ, ਸਹੀ ਕਿਹਾ ਤੁਸੀਂ, ਬਿਲਕੁਲ ਸਹੀ ਕਿਹਾ। ਇਸ ਘਰ ਵਿੱਚ ਬਹੁਤ ਪਾਕ ਇਲਮ ਦਾ ਪੈਰ ਹੈ। ਅਸੀਂ ਤੜਕੇ ਉੱਠਦੀ ਸਾਰ ਇਸ ਘਰ ਦੇ ਸਾਰੇ ਜੀ ਉਸ ਮੰਤਰ ਨੂੰ ਪੜ੍ਹਦੇ ਹਾਂ। ਇਸ ਘਰ ਦਾ ਜਦੋਂ ਬੱਚਾ 2 ਸਾਲ ਦਾ ਹੋ ਜਾਂਦਾ ਨਾ, ਤਾਂ ਸਭ ਤੋਂ ਪਹਿਲਾਂ ਅਸੀਂ ਉਹਨੂੰ ਉਹੀ ਮੰਤਰ ਸਿਖਾਉਂਦੇ ਹਾਂ। ਉਸ ਮੰਤਰ ਨੂੰ ਕਹਿੰਦੇ ਨੇ ਮੂਲ ਮੰਤਰ। ਮੂਲ ਮੰਤਰ ਇਹ ਕੀ ਹੁੰਦਾ ਹੈ? ਬਾਬਾ ਜੀ, ਪਹਿਲਾਂ ਤੁਸੀਂ ਪਾਣੀ ਪੀਓ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਮੂਲ ਮੰਤਰ ਇਹ ਕਿਵੇਂ ਪੜ੍ਹਦੇ ਨੇ। ਸੁਣੋ ਬਾਬਾ ਜੀ, ਇੱਕ ਓਂਕਾਰ ਸਤਨਾਮ ਕਰਤਾ ਪੁਰਖ
निर्भव निर्वैर अकाल मूरत अजूनी सैभंग गुर प्रसाद। शाबाश मेरी तीरानी, ये मेरी पोती है जी। गुरमुख सिंह जी, एदा एदा की मतलब है? हो भी दस दे महात्मा जी। एक ओंकार, ओ निरंकार एक है, ते उदे वर्गा पूरे ब्रह्मांड छोड़ कोई नहीं। सत नाम, उसका नाम सच्चा है ते हमेशा रहने वाला है। करता पुरख, सारा कुछ ओही करने वाला है। सब कुछ करके उसे विच रचमिच गया। निरभउ, ओनू किसी का कोई डर पै। निर्वैर, उसका किसी नाल कोई वैर विरोध नहीं। अकाल मूरत, जिसका सब रूप काल तो परे है। उस ते ना जवानी ना बचपन ना बुढ़ापा कोई नहीं आता। अजूनी, वो ना ही किसी जून च आता है, वो ना ही पैदा होता है ते ना ही कदी मरता। सैभंग, जिसका प्रकाश अपने आप चो होया है, ना ही उसनू किसी ने पैदा किया है ते ना ही उसनू किसी ने बनाया। गुर प्रसाद, सतगुरु की कृपा नाल ही मिलता है, ता ही इंसान नू सोझी आउंदी। पहली पातशाही गुरु नानक देव जी का उच्चारण किया होया है मूल मंत्र, यही सारी सृष्टि का मूल निचोड़ है। महात्मा जी, जेड़ा भी इंसान इस मूल मंत्र का जाप करता है ना, वह तो दुनिया की किसी भी गैबी शक्ति तंत्र मंत्र जादू टूने का कोई असर नहीं होता। सच कह गुरमुख सिंह जी, तुसी इस मूल मंत्र तो वड्डा और कोई मंत्र नहीं। मैं तुहाडा नुकसान करने वास्ते हजारा मंत्र पढ़े पर थोड़े ते कोई भी किसी भी मंत्र का असर नहीं होया। सारे व्यर्थ गए। मैं तुहाडा ते उस पाक पवित्र परवरदिगार दा बहुत वड्डा गुनहगार हाँ। मैनू माफ कर दिओ मंगत राव जी, मैनू माफ कर दिओ। मैं किसी नूं माफ करन वाला कौन हुंदा महात्मा जी? इत्थे हर इंसान दा आपो अपना कर्म है ते उहदे अनुसार ही उहनूं सब कुछ भोगना पैंदा है। तुहानूं गुरमुख सिंह जी, तुसीं तुहानूं नहीं नहीं प्यारिओ, असीं तां नहीं, सब उस अकाल पुरख दी वड्याई है। ये सारी महिमा तां उस अकाल पुरख दे नां दी है। ਜੀ ਬੱਚੇ। ਪਾਪਾ ਤੁਸੀਂ ਕਿੱਥੇ ਹੋ? ਕੀ ਹੋਇਆ? ਪਾਪਾ ਮੰਮੀ ਪੌੜੀ ਤੋਂ ਡਿੱਗੇ ਨੇ। ਹੈ? ਜਾ ਤਾਂ ਸੱਟ ਤੇ ਨਹੀਂ ਲੱਗੀ? ਪਾਪਾ ਮੰਮੀ ਦੇ ਖੂਨ ਨਿਕਲ ਰਿਹਾ। ਤੁਸੀਂ ਛੇਤੀ ਛੇਤੀ ਆ ਜਾਓ, ਮੰਮੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਤੁਸੀਂ ਹੁਣ ਕਿੱਥੇ ਹੋ? ਅਸੀਂ ਮੰਮੀ ਨੂੰ ਸਾਰੇ ਸਿੱਧੇ ਹਸਪੀਟਲ ਲੈ ਕੇ ਜਾ ਰਹੇ ਹਾਂ। ਆਉਣਾ, ਆ ਰਿਹਾ ਮੈਂ। ਮੰਗਤ ਬਾਈ ਕੀ ਹੋਇਆ? ਤੇਰੀ ਭਾਬੀ ਡਿੱਗ ਪਈ ਆ ਹਸਪੀਟਲ। ਕਿੱਥੇ ਹੈ? ਹਸਪੀਟਲ। ਆ ਫੜ ਪੁੱਤ ਚਲੋ। ਮੈਨੂੰ ਇਹ ਸਮਝ ਨਹੀਂ ਆਉਂਦੀ ਤੂੰ ਐਂ ਡਿੱਗ ਕਿਵੇਂ ਗਈ ਪੌੜੀਆਂ ਤੋਂ? ਪਤਾ ਕਿੰਨਾ ਖੂਨ ਨਿਕਲ ਗਿਆ? ਇਹ ਤਾਂ ਸ਼ੁਕਰ ਕਰ ਬਾਈ ਗੁਰਮੁਖ ਦਾ ਖੂਨ ਮਿਲ ਗਿਆ ਤੇਰੇ ਨਾਲ, ਨਹੀਂ ਤਾਂ ਖੂਨ ਉਹ ਨਹੀਂ ਸੀ ਮਿਲਣਾ ਤੇਰਾ। ਸੋਰੀ ਨਾਨੀ ਜੀ, ਉਹ ਨੀਲੇ ਰੰਗ ਦੀ ਗੇਂਦ ਤੁਹਾਡੇ ਕਹਿਣ ਤੇ ਸੁੱਟ ਦਿੰਦੀ, ਫਿਰ ਤੁਹਾਨੂੰ ਸੱਟ ਨਹੀਂ ਲੱਗਣੀ ਸੀ, ਹੈ ਨਾ ਨਾਨੀ ਜੀ? ना बेटा, ये सब मेरे माड़े कर्मा दा नतीजा है। तैनू हजे ये गल दी समझ नहीं लगनी। क्यों भैन जी, एदा क्यों कह रहे हो तुसी? मैनू माफ कर दो भरा जी, मैं ताड़ी गुनेगार आ। मैं ही चिन्ना बाबा को। बस भैन जी बस, मैं सब समझ गया, तुसी आए ना कहो। नहीं गुरबख्शा, मैं इनू किन्नी वारी समझाया सी, बंदा जरा किसे वास्ते टोए पुटता पहला उदे च आप डिगदा है, और तू मेरी एक नहीं मन्नी। मंगत बाई की गल्ला करी जाना? वो जे सवेर दा भुलिया शाम नू घर आ जाए उन्हूं भुलिया थोड़ी कही दा, सगों गल नाल लाई दा हुंदा। जे हाथ दी कुंगली ते सट लग जाए उहदा इलाज कराई दा, उन्हूं वड के नहीं सुट्टी दा हुंदा। मैं क्या भाजी? बस भैन जी बहुत गल्लां हो गईआं, हुण तुसीं छेती छेती ठीक होके घरे आओ, मेरे पोते दी लोहड़ी दी तैयारी तुसीं ते बाई जी ने रल के करनी है, ठीक है भाई?